ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਆਏ ਹਾਂ ਗੁਰਾਇਆ ਵਿਖੇ ਅਗਰਵਾਲ ਫਾਸਟ ਫੂਡ ਦੇ ਵਿੱਚ। ਅਤੇ ਗੁਰਾਇਆ ਦੇ ਵਿੱਚ ਜੇ ਕਿਸੇ ਨੇ ਵਧੀਆ ਖਾਣਾ ਪੀਣਾ ਹੈ ਫਾਸਟ ਫੂਡ ਦੇ ਵਿੱਚ, ਉਹ ਅਗਰਵਾਲ ਜ਼ਰੂਰ ਵਿਜਿਟ ਕਰੋ। ਅੱਜ ਆਪਾਂ ਤੁਹਾਨੂੰ ਲੈ ਕੇ ਜਾਵਾਂਗੇ ਅਗਰਵਾਲ ਫਾਸਟ ਫੂਡ ਅਤੇ ਦਿਖਾਵਾਂਗੇ ਇੱਥੋਂ ਦੀਆਂ ਪਿਆਰੀਆਂ ਪਿਆਰੀਆਂ ਡਿਸ਼ਿਜ਼, ਅਤੇ ਆਪਾਂ ਵੀ ਕੁਛ ਨਾ ਕੁਛ ਦੇਖਦੇ ਹਾਂ ਟਰਾਈ ਕਰਕੇ। ਚਲੀਏ ਸ਼ੁਰੂ ਕਰਦੇ ਹਾਂ। हाँ जी दोस्तों, अज आप आ चुके हैं अगरवाल फास्ट फूड ग्राया। तो ये सारे इलाके दे विच बहुत मशहूर दुकान है। तो इन दा जिहड़ा टेस्ट है वह सब तो वक्रा, तो इन दी चीज़ां दी वरायटी इन्नी क ज़्यादा आ, तुसी मे भी सारे आ चुके होवोंगे, विजिट कर चुके होंगे। ये अपने मनीष अग्रवाल साहब तो अपनी शॉप बारे सानू हुण दस्सणगे। भाजी जिहड़ी तुहाडी शॉप आ ਇਹ ਮਤਲਬ ਕਿੰਨੇ ਕੁ ਟਾਈਮ ਤੋਂ ਚੱਲ ਰਹੀ ਸ਼ੋਪ ਆਪਣੀ? ਮਤਲਬ ਸਾਡੇ ਫਾਦਰ ਸਾਹਿਬ ਅਤੇ ਸਾਡੇ ਤਾਇਆ ਜੀ ਅੱਛਾ ਜੀ ਉਹਨਾਂ ਹੀ ਚਲਾ ਰਹੇ, ਮਤਲਬ 2000 ਸਮਥਿੰਗ ਦੇ ਲਾਗੇ, ਮਤਲਬ 2000 ਸਨ ਤੋਂ ਇਹਨਾਂ ਦੀ ਜਿਹੜੀ ਦੁਕਾਨ ਹੈ। ਜਿੱਦਾਂ ਕਾਰਟ ਵਗੈਰਾ ਲਾਉਂਦੇ ਹੁੰਦੇ ਸੀ ਡੈਡੀ ਨੇ ਚਲਾਇਆ ਜੀ, ਕੈਟਰਿੰਗ ਵਗੈਰਾ ਦਾ ਕਰਦੇ ਹੁੰਦੇ ਸੀਗੇ। ਅੱਛਾ ਜੀ। ਅਤੇ ਉਸ ਤੋਂ ਹੌਲੀ ਹੌਲੀ ਜਿੱਦਾਂ ਸਟਾਰਟਿੰਗ ਕਰ ਕਰਕੇ ਕਾਰਟ ਤੋਂ ਸਟਾਰਟਿੰਗ ਕੀਤਾ ਸੀਗਾ, ਫਿਰ ਸ਼ੋਪ ਆਈ। ਦੇਖੋ ਜੀ, ਨਹੀਂ 2000 ਸਨ ਤੋਂ ਕੰਮ ਸ਼ੁਰੂ ਕੀਤਾ, ਬਹੁਤ ਮਿਹਨਤ ਕਰਕੇ ਇਸ ਲੈਵਲ ਤੱਕ ਆਏ ਆ ਕਿ ਅੱਜ ਇਹਨਾਂ ਦਾ। ਅੱਛਾ ਜੀ, ਇਹਨਾਂ ਨੇ ਕੰਮ ਕਹਿੰਦੇ ਕਿ ਰੇਹੜੀ ਤੋਂ ਸਟਾਰਟ ਕੀਤਾ, ਅਤੇ ਅੱਜ ਦੇਖੋ ਕਿੰਨੇ ਬੰਦੇ ਇਹਨਾਂ ਦੇ ਅੰਡਰ ਕੰਮ ਕਰਦੇ ਆ, ਅਤੇ ਪੂਰੇ ਇਲਾਕੇ ਦੇ ਵਿੱਚ ਸਾਰੇ ਮਸ਼ਹੂਰ ਦੁਕਾਨ ਇਹਨਾਂ ਦੀ, ਅਤੇ ਬਹੁਤ ਲੋਕ ਇਹਨਾਂ ਦੇ ਕੋਲ ਛੋਲੇ ਭਟੂਰੇ ਖਾਣ ਆਉਂਦੇ ਆ। ਅਤੇ ਅਸੀਂ ਵੀ ਜਦੋਂ ਕਾਲਜ ਪੜ੍ਹਦੇ ਹੁੰਦੇ ਸੀਗੇ ਅਤੇ ਜਦੋਂ ਭੁੱਖ ਲੱਗਣੀ ਦੁਪਹਿਰ ਨੂੰ, ਇੱਥੇ ਛੋਲੇ ਭਟੂਰੇ ਖਾ ਕੇ ਜਾਣੇ ਜ਼ਰੂਰ, ਵਧੀਆ ਟੇਸਟ ਹੁੰਦਾ। ਅਤੇ ਹੁਣ ਇਹਨਾਂ ਦੇ ਫਾਦਰ ਸਾਹਿਬ ਜਿਹੜੇ ਉਹ ਐਕਸਪਾਇਰ ਹੋ ਚੁੱਕੇ ਆ, ਅਤੇ ਉਹਨਾਂ ਦੇ ਜਿਹੜੇ ਬੱਚੇ ਆ ਉਹ ਕਾਰੋਬਾਰ ਸਾਰਾ ਸੰਭਾਲ ਰਹੇ ਆ। ਅਤੇ ਭਾਅ ਜੀ ਆਪਣੇ ਕੋਲ ਮਤਲਬ ਕਿਸ ਕਿਸ ਚੀਜ਼ ਦੀ ਵੈਰਾਇਟੀ ਹੁੰਦੀ ਹੈ? ਅਤੇ ਆਪਣੇ ਕੋਲ ਭਾਅ ਜੀ ਬਰਗਰ, ਨਿਊਡਲ, ਮਨਚੂਰੀਅਨ ਸਾਰਾ ਕੁਛ ਹੁੰਦਾ, ਪੀਜ਼ਾ ਵਗੈਰਾ ਸਾਰਾ ਕੁਛ ਹੁੰਦਾ ਆਪਣੇ ਕੋਲ ਭਾਅ ਜੀ। ਅੱਛਾ ਜੀ। ਨੋਰਮਲ ਰੇਟ ਹੈ, ਜਨਰਲ ਰੇਟ ਹੈ, ਬਾਕੀ ਬਾਜ਼ਾਰ ਨਾਲੋਂ ਘੱਟ ਹੈ, ਕਿਉਂਕਿ ਆਪਣੇ ਕਸਟਮਰ ਜਿੱਦਾਂ ਪੱਕੇ ਆ ਸਾਰੇ, ਕੁਛ ਜ਼ਿਆਦਾ ਮਹਿੰਗਾ ਰੇਟ ਨਹੀਂ ਰੱਖਿਆ। ਅਤੇ ਇਹਨਾਂ ਨੇ ਹੁਣ ਇੱਕ ਸਪੈਸ਼ਲ ਮੈਨੇ ਸੁਣਿਆ, ਹਜੇ ਮੈਂ ਟਰਾਈ ਤਾਂ ਨਹੀਂ ਕੀਤਾ, ਕਹਿੰਦੇ ਕਿ ਨਹੀਂ ਕੁੱਲੜ ਪੀਜ਼ਾ ਸ਼ੁਰੂ ਕੀਤਾ, ਕਿ ਪੀਜ਼ਾ ਵਗੈਰਾ ਸਾਰਾ ਕੁਛ ਉਹ ਇਹਨਾਂ ਨੇ ਡਿਫਰੈਂਟ ਚੀਜ਼ ਇੱਥੇ ਇਲਾਕੇ ਦੇ ਵਿੱਚ ਸ਼ੁਰੂ ਕੀਤੀ। ਤੁਸੀਂ ਵੀ ਸਾਰੇ ਵਿਜ਼ਿਟ ਕਰਿਓ ਇੱਕ ਵਾਰੀ ਜ਼ਰੂਰ, ਅਤੇ ਇਹਨਾਂ ਦਾ ਟੇਸਟ ਬਹੁਤ ਘੈਂਟ ਆ। ਕੁੱਲੜ ਪੀਜ਼ਾ, ਸ਼ੇਕਸ, ਮਜੀਟੋ, ਲੈਮਨੇਟਸ ਵਗੈਰਾ, ਗਾਰਲਿਕ ਬ੍ਰੈਡ ਐਂਡ ਪਾਸਤਾ ਪੂਸਤਾ, ਚਾਈਨੀਜ਼ ਆਈਟਮ। ਅਤੇ ਭਾਅ ਜੀ ਜਿੱਦਾਂ ਇੱਥੇ ਇੱਕ ਨੋਰਮਲ ਫੈਮਿਲੀਜ਼ ਆਉਂਦੀ ਆ, ਉਸ ਤੋਂ ਇਲਾਵਾ ਵੀ ਆਪਣੇ ਕੋਲ ਕੋਈ ਹੈਗਾ, ਮਤਲਬ ਕੀ ਕਰਦੇ ਆ ਆਪਾਂ? ਦੋ ਹਾਲ ਹੈ ਸਰ, ਇੱਕ ਫੈਮਿਲੀ ਹਾਲ ਆ, ਇੱਕ ਜਿੱਦਾਂ ਬਰਥਡੇ ਕਿੱਟੀ ਪਾਰਟੀ ਵਗੈਰਾ ਸਾਰਾ ਕੁਝ ਅਰੇਂਜ ਕਰ ਦਈਦਾ ਆ। ਠੀਕ ਹੈ ਜੀ। ਜਿੱਦਾਂ ਹਾਂਜੀ ਰਿੰਗ ਸੈਰਮਨੀ ਵਗੈਰਾ ਵੀ ਹੁੰਦਾ ਆ, ਸਾਰਾ ਅਰੇਂਜ ਕਰ ਦਈਦਾ 60-70 ਬੰਦਿਆਂ ਦਾ, ਆਰਾਮ ਨਾਲ ਵਧੀਆ ਸੈਟਿੰਗ ਬਣਾ ਕੇ, ਹੈ ਨਾ। ਮਤਲਬ ਜਿੱਦਾਂ ਤੁਸੀਂ ਕੋਈ ਵੀ ਪਲੈਨ ਕਰਦੇ ਆ, ਬਰਥਡੇ ਪਾਰਟੀ ਪਲੈਨ ਕਰ ਰਹੇ, ਕੋਈ ਐਨੀਵਰਸਰੀ, ਕੋਈ ਵੀ ਸ਼ਗਨ, ਉਹ ਤੁਸੀਂ ਇੱਥੇ ਕਰ ਸਕਦੇ ਹੋ, ਕਿਉਂਕਿ ਪੂਰੇ ਬਾਜ਼ਾਰ ਨਾਲੋਂ ਘੱਟ ਰੇਟ 'ਤੇ ਤੁਹਾਨੂੰ ਇਹ ਚੀਜ਼ਾਂ ਦੇ ਵਿੱਚ ਦੇਖਣ ਨੂੰ ਮਿਲੂਗਾ, ਅਤੇ ਤੁਸੀਂ ਆਪਣਾ ਕੋਈ ਵੀ ਪ੍ਰੋਗਰਾਮ ਇੱਥੇ ਫੈਮਿਲੀ ਨਾਲ ਵੀ ਕਰ ਸਕਦੇ, ਇੰਜੋਏ ਕਰ ਸਕਦੇ ਤੁਸੀਂ। ਅਤੇ ਇੱਕ ਇਹਨਾਂ ਦੀ ਤਾਂ ਕਹਿੰਦੇ ਲਿਫਟ ਦੀ ਖਾਸੀਅਤ ਆ, ਉਹ ਲਿਫਟ ਚੜ੍ਹਦੀ ਆ ਅਤੇ ਪਤਾ ਨਹੀਂ ਕਹਿੰਦੇ ਕਿੱਧਰ ਚੜ੍ਹਦੀ, ਹਜੇ ਪਹਿਲਾਂ ਉੱਪਰੋਂ ਆ ਰਹੀ ਆ। ਇਹ ਜਿਹੜੀ ਲਿਫਟ ਆ ਇਹਦਾ ਸੀਕਰੇਟ ਹੀ ਆ, ਪਤਾ ਨਹੀਂ ਕਿੱਥੇ ਜਾਂਦੀ ਆ। ਦੇਖੋ ਸਹੂਲਤਾਂ ਕਿੰਨੀਆਂ ਇਹਨਾਂ ਨੇ ਦਿੱਤੀਆਂ ਆਪਣੇ ਕੰਮ ਵਾਲਿਆਂ ਨੂੰ, ਕਿ ਬਾਰ ਬਾਰ ਤੁਸੀਂ ਪੌੜੀਆਂ ਨਹੀਂ ਚੜ੍ਹਨੀਆਂ। ਹਾਂਜੀ ਦੋਸਤੋ, ਹੁਣ ਆਪਾਂ ਪਹੁੰਚ ਗਏ ਅਗਰਵਾਲ ਫਾਸਟ ਫੂਡ ਉਹਨਾਂ ਦੀ ਉੱਪਰ ਕਿਚਨ ਦੇ ਵਿੱਚ। ਜੋ ਵੀ ਤੁਸੀਂ ਟੇਸਟੀ ਟੇਸਟੀ ਚੀਜ਼ਾਂ ਖਾਂਦੇ ਹੋ ਉਹ ਸਾਰੀਆਂ ਇਸ ਜਗ੍ਹਾ ਤੋਂ ਬਣ ਕੇ ਜਾਂਦੇ ਆ। ਆਹ ਦੋਸਤ ਬਣਾ ਰਿਹਾ ਹੈ ਬਰਗਰ, ਬਰਗਰ ਬਣਾਉਂਦੇ ਦਿਹਾੜੀ 'ਚ ਦੋਸਤ 400? ਇਹ ਬੰਦਾ ਕਹਿੰਦਾ ਵੀ ਮੈਂ 400 ਬਰਗਰ ਜਿਹੜੇ ਇਹ ਬਣਾ ਲੈਂਦਾ। ਕਿੰਨੇ? 400 ਬਰਗਰ ਬਣਾਉਂਦਾ, ਬਹੁਤ ਘੈਂਟ ਕੰਮ ਕਰਦੇ। ਇਹਨਾਂ ਦਾ ਟੇਸਟ ਬਹੁਤ ਹੁੰਦਾ ਹੈ ਅਤੇ ਬਰਗਰਾਂ ਦੇ ਵਿੱਚ ਵੈਰਾਇਟੀ ਬਹੁਤ ਹੁੰਦੀ ਹੈ। ਤੁਸੀਂ ਕਿਸੇ ਵੀ ਤਰ੍ਹਾਂ ਦੀ ਚੀਜ਼ ਖਾਣੀ ਹੈ ਤੁਸੀਂ ਇਹਨਾਂ ਨਾਲ ਇੱਥੇ ਸੰਪਰਕ ਕਰ ਸਕਦੇ ਹੋ, ਇਹਨਾਂ ਦੇ ਅਗਰਵਾਲ ਵਾਲਿਆਂ ਦੇ ਵਿਜ਼ਿਟ ਕਰ ਸਕਦੇ ਹੋ। ਆ ਭਾਅ ਜੀ ਉਹਨਾਂ ਦੇ ਕੋਲ ਖੜੇ ਹਾਂ, ਭਾਅ ਜੀ ਹੁਣੀ ਸਾਰੇ ਕਰਤਾ ਧਰਤਾ ਹੈ ਇਹਨਾਂ ਦੇ ਸਾਰੇ ਕੰਮ ਦੇ, ਇਹਨਾਂ ਨੂੰ ਮੈਨੇਜ ਕਰਦੇ ਆ। ਇਹ ਭਾਅ ਜੀ ਦਾ ਲੈ ਗਿਆ ਮਨੀਸ਼ ਅਗਰਵਾਲ,
ਤੇ ਤੁਸੀਂ ਸਾਰੇ ਗ੍ਰਾਮ ਵਾਲੇ ਤਾਂ ਜਾਣਦੇ ਹੋਣੇ, ਇਹ ਬੰਦਾ ਮਾਡਲ ਆ ਤੇ ਵੀਡੀਓ ਵੀ ਬਹੁਤ ਘੈਂਟ ਘੁੰਟ ਬਣਾਉਂਦਾ ਤੇ ਅੱਜ ਇਹ ਬਣਾ ਰਿਹਾ ਗਾਰਲਿਕ ਕੀ ਭਾਈ ਬਣਾ ਰਿਹਾ ਗਾਰਲਿਕ ਬ੍ਰੈਡ ਸਟਫ ਗਾਰਲਿਕ ਬ੍ਰੈਡ ਇਹ ਸਟਫ ਗਾਰਲਿਕ ਬ੍ਰੈਡ ਬਣਾ ਰਿਹਾ ਤੇ ਆਪਾਂ ਤੁਹਾਨੂੰ ਹੁੰਦੀਆਂ ਆ ਓਲਿਵ ਹੁੰਦੇ ਆ ਐਲਏਪੀ ਨੂੰ ਹੁੰਦੇ ਆ ਸਮ ਚੀਜ਼ ਵਗੈਰਾ ਆ ਜਾਣਾ ਆਪਣਾ ਕੌਰਨ ਆ ਜਾਣੇ ਆ ਠੀਕ ਹੈ ਠੀਕ ਹੈ ਆਪਣੀ ਹੁੰਦਾ ਸਾਰਾ ਕੁਝ ਸਮਾਨ ਜਿੱਦਾਂ ਸਹੀ ਹੈ ਸਹੀ ਉਹ ਵੀ ਆਪਣਾ ਹੁੰਦਾ ਭਾਜੀ ਫਰੈਸ਼ ਡੋ ਲਾਈਦਾ ਆਪਣਾ ਇੱਕ ਇਹਨਾਂ ਦੀ ਇਹ ਖਾਸੀਅਤ ਹੈ ਕਿ ਇਹ ਮਤਲਬ ਸਫਾਈ ਦਾ ਬਹੁਤ ਧਿਆਨ ਰੱਖ ਰਿਹਾ ਤੁਸੀਂ ਦੇਖ ਰਹੇ ਹੋ ਇਹਨਾਂ ਦੇ ਸਿਰਾਂ ਦੇ ਵੀ ਉੱਤੇ ਸਾਰਾ ਕਵਰ ਕੀਤੇ ਹੋਏ ਵਾ ਇਹ ਮਤਲਬ ਟੇਸਟ ਦੇ ਨਾਲ ਨਾਲ ਇਹਨਾਂ ਚੀਜ਼ਾਂ ਦਾ ਵੀ ਜ਼ਿਆਦਾ ਧਿਆਨ ਰੱਖਦੇ ਤੁਸੀਂ ਕਿਸੇ ਵੀ ਤਰ੍ਹਾਂ ਦੀ ਤੁਹਾਨੂੰ ਕੋਈ ਵੀ ਟੈਨਸ਼ਨ ਨਹੀਂ ਤੁਸੀਂ ਵਧੀਆ ਖਾਣ ਪੀਣ ਲਈ ਫੈਮਿਲੀ ਨਾਲ ਤੁਸੀਂ ਇੱਥੇ ਵਿਜ਼ਿਟ ਕਰ ਸਕਦੇ ਹੋ ਹਾਂਜੀ ਭਾਜੀ ਤੁਸੀਂ ਕਿੰਨੇ ਟਾਈਮ ਤੋਂ ਆਉਂਦੇ ਜੀ ਇੱਥੇ ਦਸ ਸਾਲ ਹੋ ਗਏ ਕਿੱਦਾਂ ਦਾ ਟੇਸਟ ਇਹਨਾਂ ਦਾ ਬਹੁਤ ਵਧੀਆ ਹੋਰ ਭਾਜੀ ਇਹ ਤੁਸੀਂ ਕੀ ਮੰਗਾ ਰਹੇ ਹੋ ਜੀ ਭਟੂਰੇ ਛੋਲੇ ਇਹਨਾਂ ਦਾ ਦੁਪਹਿਰ ਨੂੰ ਜਿਹੜਾ ਸਭ ਤੋਂ ਜ਼ਿਆਦਾ ਛੋਲੇ ਭਟੂਰੇ ਖਾਂਦੇ ਨਾ ਲੋਕੀ ਜਦੋਂ ਭੁੱਖ ਲੱਗਦੀ ਹੈ ਨਾ ਛੋਲੇ ਬਹੁਤ ਠੀਕ ਹੈ ਜੀ ਆਹ ਦੇਖੋ ਜੀ ਰੌਣਕ ਲੱਗੀ ਹੋਈ ਨਾ ਜੀ ਦੁਕਾਨ 'ਤੇ ਤੁਸੀਂ ਵੀ ਸਾਰੇ ਆਇਓ ਜ਼ਰੂਰ ਟਰਾਈ ਕਰਿਓ